चिंगम तरह की बिल्कुल। ओहो वाह जी वाह, गुड्डी उड़ाना वैसे सही है, इतना वहां पाग ना बंदा गुड्डी उड़ान ला पे, क्या चीज है ये। कभी तुसी पोटीन दा नाम सुनया? पोटीन कंधा ते जेड़ी करी दी। कनाडा एक मुल्क दा नाम है, उस मुल्क दे अंदर एक खाने वाली चीज है, आलू यखनी ते चीज पा के वो बनती है, तो उन्हें पोटीन कहते हैं। अच्छा ते अज कौन हाला ले हो तुसी, कितो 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 लै गए मनु। अच्छा ओ डिश दा नाम है पोटीन। अच्छा अच्छा चटनी सुटी सही पूछा तो जी मेरा तो देख के दिल भी नहीं कर रहे। गुलेर खेड ले चिंगम तरह की बिल्कुल। ओहो वाह जी वाह, गुड्डी उड़ाना वैसे सही है, इतना वहां पाग ना बंदा गुड्डी उड़ान ला पे, क्या चीज है ये। देखो हूं मैं खान लगा पुटीन, देखो हूं अंदर दे टोए टिब्बे भर दे ने, कहने तुसी खाओगे? अच्छा चलो मैं ही खा लेता। वेख तू यार, वो तुहाडा भला ए वो चीज है ना। चीज नहीं रबट पुटीन है जड़ी अंदर जाके चीज है। आहो ये चीज है जी, एक वो जी भी चीज है। हर जगह रेड़ियां लगिया होंगे ने, चिप्स गर्म गर्म तैयार होंगे, तेल सुटी जाओ बाले कड़ी नाल ना, गर्मियां सर्दियां इंजॉय करते हैं, ठंडे के नाल ना गर्म गर्म चीजा खाधी रखते हैं। आलू की बड़ी गर्म फौलाद है एक किस्म का, बड़ा गर्म है आलू, ठंड का मौसम का तो जनाब शादा है। एक वाहिद आलू है जो हर सब्जी हर कुछ से पेगा, यह समझो सब्जियों का सरदार है आलू। तू कि जा रहे कालिया मिर्चा भी पाई हैं, बहुत अच्छा जायका है। बाकी कनाडा वाले ताकतवर लोग, ताई तो ताकतवर लोग ने, वो यह चीज़ा खाते ने बड़ी ताकतवर चीज़ा ने ये खा रहे हैं। मक्खन नालों ज़्यादा ताकत हैगी इंज लपेट जो ये उत्ते कड़छे ते लपेट के ना। अच्छा जी नु बराबर करो, अंग्रेज देखिया नहीं इंजन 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 करके सारी लपेट लैंदा ही सेमियां लपेटी। क्या बात ए, ओहो सारा ही घड़िचू मार जाना सी इन्हों। कम मजेदार है। क्या बात है, यह जड़ी चटनी बड़ा कम बहा रही जी। अच्छा बिस्मिल्लाह, बड़ा जनाब चटपटा जहा है, इन कालिया मिर्चा पाई ने बड़िया अच्छी, तो बड़ा चटपटा है जनाब, नाल आलू करारे करारे जहे ने। यह भी कभी पुदीने की चटनी होंगी ना, तो क्या बात है, यकीन करो आलू भी राधी जाते, उन्होंने धमाला पानिया से प्लेट ना, चिटी चिटी जी चीज़ पर जिमें आंडा खिच पाया हों। जे खास करके लाल होंगे सुरख, ये बड़े टैट एक मुल्कते टैप होंगे, योजे मैं बड़े शौक ना खाना। सुबह के नाश्ते वास्ते अच्छी चीज़ है, बहुत खाने वास्ते अभी देसी लोग अभी तो सू देता ना चम्मच जहा कांटा जहा तूड़ी चुकने वाला, अभी ना छोटे होंगे जी तो तूड़ी चुके ना ट्रालिया पाने लोग, व्डा जहा होंदा जी कंडा, तो रोटी हो नान हो बड़ा मजा आए, यकीन करो तो सालन है।
ਆਲੂ ਵੀ ਜਿਹੜੇ ਨਾਲ ਮਜ਼ਾ ਦੇ ਰਹੇ ਨੇ ਉਹਦੇ। ਇਹ ਚੀਜ਼ ਜਿਹੜੀ ਹੁੰਦੀ ਹੈ ਨਾ ਜੀ, ਇਹਨੂੰ ਨਾ ਦੁੱਧ ਨੂੰ ਖੁਸ਼ਕ ਕਰਕੇ ਬਣਾਇਆ ਜਾਂਦਾ ਹੈ, ਇਹਦੇ ਬੜੀ ਤਾਕਤ ਹੁੰਦੀ ਹੈ। ਅੱਛਾ, ਹਾਏ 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 ਹਾਏ, ਕਿਆ ਬਾਤ ਹੈ। ਉੱਤੋਂ ਆਲੂ, ਉੱਤੋਂ ਚੀਜ਼, ਉੱਤੋਂ ਯਖਨੀ, ਇਹ ਤਿੰਨੇ ਚੀਜ਼ਾਂ ਰਲ ਕੇ ਸਮਝੋ ਆਈਟਮ ਬੰਬ ਵੀ ਬਣ ਗਿਆ। ਇਸ ਡਿਸ਼ ਨਾਮ ਪੁੱਟੀਆਂ ਪੁੱਟੀਆਂ ਤਾਂ ਅੱਛੀ ਜਾਂ ਨਾਮ ਨਾਮ ਦਿਖਾਇਆ ਜੇ ਉਹਦੇ ਬਾਰੇ ਡਿਸ਼ ਅੱਛੀ ਬਣੀ ਹੋਈ ਹੈ। ਲੇਕਿਨ ਸਾਡੇ ਨਾ ਛੋਟੀ ਛੋਟੀ ਕੱਟੀਆਂ ਚਿਪਸ, ਸਾਡੇ ਨਾ ਗੋਲ ਜਿਹੇ ਟਿੱਕੇ ਜਿਹੇ ਬਣਾਉਂਦੇ ਨੇ। ਜਦੋਂ ਕੋਈ ਦੁਪਹਿਰ ਦਾ ਖਾਣ ਦਾ ਟਾਈਮ ਹੋਵੇ, ਕੋਈ ਹਾਂਡੀ ਨਾ, ਫਿਰ ਅਸੀਂ ਤਵੇ 'ਤੇ ਪਕਾਉਂਦੇ ਹਾਂ। ਜਿਵੇਂ ਰੋਟੀ ਨਹੀਂ ਪਕਾਈ ਦੀ, ਤਵੇ 'ਤੇ ਫਰਾਈ ਕਰਕੇ ਉਹ ਜਨਾਬ ਉਹ ਬੜੀ ਟੇਸਟੀ ਅਤੇ ਖਾਣ ਦੇ ਮਜ਼ੇਦਾਰ ਬਣਦੇ ਜੀ। ਨਾਲ ਮੱਖਣ ਪਾਤਾ, ਨਾਲ ਧਨੀਆ, ਜੋ ਵੀ ਮਸਾਲਾ ਮਸੂਲਾ ਪਾ ਕੇ ਬੜਾ ਚੜਵਾ। ਦੁਪਹਿਰ ਦੀ ਅਸੀਂ ਅਕਸਰ ਖਾਣਾ ਉਹਨਾਂ ਖਾਈ ਆ। ਬਹੁਤ ਸਾਰੇ ਫਾਇਦੇ ਨੇ, ਯਕੀਨ ਕਰੋ ਕਿ ਕੈਲਸ਼ੀਅਮ ਜਿਸਮ ਵਿੱਚ ਘੱਟ ਜਾਏ। ਗੋਲੀ ਗੋਲੀ ਨਾ ਖਾਓ, ਤੁਸੀਂ ਯਖਨੀ ਬਣਾ ਲਓ ਗੋਸ਼ਤ ਦੀ, ਉਹਦੀਆਂ ਹੱਡੀਆਂ 'ਚੋਂ ਵੀ ਕੈਲਸ਼ੀਅਮ ਨਿਕਲ ਆਏਗੀ, ਅਤੇ ਉਹ ਪੀਓ ਹਿਸਾਬ ਦੇ ਨਾਲ, ਅਤੇ ਫਿਰ ਦੇਖੋ ਕੈਲਸ਼ੀਅਮ ਦੀ ਕਮੀ ਕਿਸ ਤਰ੍ਹਾਂ ਪੂਰੀ ਹੁੰਦੀ ਹੈ। ਵਾਹ, ਬੜਾ ਮਜ਼ੇਦਾਰ, ਯਕੀਨ ਮੰਨੋ। ਅੱਛਾ ਜੀ, ਪਹਿਲਾਂ ਮੈਂ ਤੁਹਾਨੂੰ ਆਲੂ ਪਸੰਦ ਆ, ਯਾਦ ਹੀ ਕਰੋ ਕੀ ਆ, ਤੁਸੀਂ ਵੀ ਫਿਰ ਹੁਣ ਯਾਦ ਹੀ ਕਰੋ ਆਲੂ। ਲਓ ਫਿਰ, ਲਓ ਜੀ, ਬਿਸਮਿਲ੍ਲਾ ਜੀ। ਓ ਹੋ ਹੋ ਹੋ, ਬਿਸਮਿਲ੍ਲਾ ਕਰਕੇ ਮੁਹੱਬਤ ਜ਼ਿੰਦਾਬਾਦ। ਵੈਸੇ ਸਰ ਮਾਸ਼ਾਅੱਲਾ ਐਡੇ ਟੇਸਟੀ ਨੇ, ਦੁਪਹਿਰ ਦੇ ਖਾਣੇ 'ਚ ਅਗਰ ਖਾਧੇ ਜਾਣ ਤਾਂ ਰੋਟੀ ਕੋਈ ਪਰਵਾਹ ਨਹੀਂ ਹੈਗੀ। ਬੰਦਾ ਇਹ ਇੱਕ ਅੱਧਾ ਪਲੇਟ ਖਾ ਲਵੇ ਮਨ ਕਾ ਪੇਟ ਫੁੱਲ, ਉਹ ਜ਼ੈਕੇ ਦਾ ਜ਼ੈਕਾ ਫਿਰ ਚਟਪਟਾ। ਮੈਂ ਕਹਿੰਦਾ ਇੱਕ ਪਲੇਟ ਹੋਰ ਹੋਵੇ, ਉਹ ਵੀ ਮੈਂ ਖਾ ਜਾਵਾਂ। ਆਮ ਚਿਪਸ ਨਾਲੋਂ ਇਹਦਾ ਜ਼ੈਕਾ ਮੁਖਤਲਿਫ ਕਿਉਂ ਹੈ ਕਿ ਤੁਸੀਂ ਇਹਦੇ ਵਿੱਚ ਪਾਈਏ ਯਖਨੀ ਅਤੇ ਮੱਖਣ, ਉਹ ਮੱਖਣ ਦਾ ਵੀ ਜ਼ੈਕਾ ਆ ਰਿਹਾ ਅਤੇ ਚਿਪਸ ਦਾ ਵੀ ਜ਼ੈਕਾ ਆ ਰਿਹਾ, ਔਰ ਤਿੰਨ ਜ਼ੈਕੇ ਇਕੱਠੇ ਰਲ ਗਏ, ਤਾਂ ਮੈਨੂੰ ਬੜਾ ਮਜ਼ਾ ਆ ਰਿਹਾ। ਮੁਹੱਬਤ ਬੜੀ ਸੀ ਤੇ ਮਜ਼ਾ ਹੀ ਬੜਾ ਆਇਆ। ਹਾਂ, ਇਹ ਗੱਲ ਹੈ ਕਿ ਉਹਨਾਂ ਦੀਆਂ ਬਾਹਰ ਦੀਆਂ ਚੀਜ਼ਾਂ ਨੇ ਭਾਈ ਉਹ ਮਹਿੰਗੀਆਂ ਨੇ, ਉਹ ਫੋਲਡ ਕਰ ਸਕਦੇ ਨੇ। ਅਸੀਂ ਮਾੜੇ ਦੇਸੀ ਲੋਕ ਹਾਂ, ਸਾਡੇ ਕੋਲ ਇੰਨੀਆਂ ਫੈਸਿਲਿਟੀਆਂ ਨਹੀਂ ਹੈਗੀਆਂ, ਅਸੀਂ ਤਾਂ ਇਹੋ ਜਿਹੀਆਂ ਚੀਜ਼ਾਂ ਨਹੀਂ ਖਾ ਸਕਦੇ। ਯਕੀਨ ਕਰੋ ਕਿ ਜੇ ਕਿਤੇ ਤੁਸੀਂ ਇਹ ਕੈਨੇਡਾ ਵਾਲੇ ਜਿਹੜੇ ਲੋਕ ਹੈ ਪ੍ਰੋਟੀਨ ਇਸਤੇਮਾਲ ਕਰਦੇ ਹੋ ਨਾ, ਇਹਦੇ ਚੁਬਲਿਆ ਅੰਡਾ ਵੀ ਇੱਕ ਪਾ ਲਓ ਨਾ, ਬਰੀਕ ਬਰੀਕ ਕੱਟ ਗਿਆ, ਇਹ ਵੀ ਪ੍ਰੋਟੀਨ ਤੇ ਇਹਦੀ ਖਾਣ ਦੀ ਬਣਾਓ ਰੂਟੀਨ ਰੂਟੀਨ, ਫਿਰ ਇਹਦਾ ਫਾਇਦਾ ਹੋਏਗਾ। ਤੇ ਇਹ ਕੜਛਾ ਜਿਹੜਾ ਨਾ, ਇਹ ਹੀ ਇਸਤੇਮਾਲ ਕਰਨਾ ਤੁਸੀਂ ਨਾਲ ਇਹਦੇ। ਲਓ ਜੀ, ਮੈਂ ਉਨੀ ਦੇਰ ਤੱਕ ਇਹ ਖਾਣਾ ਅਤੇ ਤੁਸੀਂ ਮੇਰੇ ਸਾਡੇ ਲਾਲ ਬਟਨ ਨੂੰ ਸਬਸਕ੍ਰਾਈਬ ਕਰਨਾ ਔਰ ਹੋਰ ਵੀ ਦੋਸਤਾਂ ਨੂੰ ਕਹਿਣਾ, ਅਤੇ ਕੈਨੇਡਾ ਵਾਲਿਓ ਤੁਹਾਡਾ ਬੜਾ ਬੜਾ ਸ਼ੁਕਰੀਆ। ਅਸਲਾਮ ਅਲੈਕੁਮ। ਲੋਏ ਫੀਕਾ ਜੀ, ਮੁੱਕ ਗਈ ਹੈ ਵੀਡੀਓ, ਹੁਣ ਪ੍ਰੋਟੀਨ ਤੇ ਖਾਓ। ਹਾਂਜੀ, ਚਲੋ ਪ੍ਰੋਟੀਨ ਨਾਲ ਵੀਡੀਓ ਵੀਡੀਓ ਤਾਂ ਖਤਮ ਹੋ ਗਈ। ਆਹੋ ਜੀ, ਇਹ ਤੇ ਪੜੋ ਝੱਕ ਦੇ, ਖਾ ਹੀ ਨਹੀਂ ਰਹੇ ਸੀ ਕਿ ਵੀਡੀਓ ਬਣਦੀ ਵੀ ਥੋੜੇ ਰਾਮ ਨਾਲ ਖਾਈਏ, ਇਹ ਤਾਂ ਮੁੱਕ ਚਲੀ। ਵਾਹ ਵਾਹ ਹੋਇਆ ਹੋਇਆ।